ਅੱਜ ਅਕਾਲ ਖਾਲਸਾ ਨਿਊ ਚੈਨਲ ਚੱਬੇ ਦੀ ਧਰਤੀ ਤੇ ਪਹੁੰਚਿਆ ਜਿੱਥੇ ਬਾਬਾ ਨੋਦ ਸਿੰਘ ਜੀ ਨੇ ਸ਼ਹੀਦੀ ਪਾਈ ਸੀ ਬਾਬਾ ਦੀਪ ਸਿੰਘ ਦੀ ਜਹਿਦਰ ਦੇ ਵਿੱਚ ਜੰਗ ਜਦੋਂ ਹੋਈ ਸੀ ਮੁਗਲਾਂ ਦੇ ਨਾਲ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ ਅੱਜ ਇਸ ਚੱਬੇ ਦੀ ਧਰਤੀ ਦੇ ਬਾਬਾ ਨੋਦ ਸਿੰਘ ਜੀ ਦੇ ਜੋ ਬਰਸੀ ਮਨਾਈ ਜਾ ਰਹੀ ਹੈ ਇਸ ਬਰਸੀ ਦੇ ਸੰਬੰਧ ਦੇ ਵਿੱਚ ਅਕਾਲ ਖਾਲਸਾ ਨਿਊ ਚੈਨਲ ਆਪ ਜੀ ਨੂੰ ਇਸ ਬਰਸੀ ਦੀ ਜੋ ਰਿਪੋਰਟ ਹੈ ਉਹ ਦਿਖਾਉਣ ਜਾ ਰਿਹਾ ਹੈ ਜਿਹਦੇ ਵਿੱਚ ਸਟੇਜ ਦੇ ਉੱਤੇ ਬਾਬਾ ਬਲਵੀਰ ਸਿੰਘ ਜੀ ਮੁਖੀ ਬਾਬਾ ਗੰਜਲ ਸਿੰਘ ਜੀ ਅਤੇ ਹੋਰ ਪਤਵੰਦੇ ਸੱਜਣ ਜਿਹੜੇ ਹਨ ਬੈਠੇ ਹੋਏ ਹਨ ਜੋ ਇਸ ਬਰਸੀ ਦੇ ਸੰਬੰਧ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਨ ਔਰ ਵੱਖ ਵੱਖ ਬੁਲਾਰੇ ਢਾਡੇ ਕਵਿਸਰੇ ਜਿਹੜੇ ਹਨ ਉਹ ਹਾਜ਼ਰੀਆਂ ਭਰ ਰਹੇ ਹਨ ਜਿਹਦੇ ਵਿੱਚ ਇਸ ਵਕਤ ਸਟੇਜ ਦੇ ਉੱਤੇ ਜੋ ਤਰਸੇਮ ਸਿੰਘ ਜੀ ਮੋਹਰਾਂ ਵਾਲੇ ਜੋ ਸੰਗਤਾਂ ਨੂੰ ਗੁਰੂ ਜਸ ਨਾਲ ਜੋੜ ਕੇ ਨਿਹਾਲ ਕਰ ਰਹੇ ਹਨ ਔਰ ਪੰਡਾਲ ਦੇ ਵਿੱਚ ਦੇਖ ਰਹੇ ਹਾਂ ਕਿ ਵੱਖ ਵੱਖ ਜੋ ਦਸਤਾਰਾਂ ਹਨ ਉਹ ਦਿਸ ਰਹੀਆਂ ਹਨ ਔਰ ਸੰਗਤਾਂ ਹੁਮ ਆ ਕੇ ਜਿਹੜੀਆਂ ਹਨ ਉਹ ਇਸ ਦਰਬਾਰ ਦੇ ਵਿੱਚ ਬੈਠੀਆਂ ਹਨ ਗੁਰੂ ਜਸ ਸਰਵਣ ਕਰਨ ਵਾਸਤੇ ਔਰ ਦੂਸਰੇ ਬੰਨੇ ਮੈਂ ਝਾਤੀ ਮਾਰਾਂ ਅਤੇ ਬੀਬੀਆਂ ਦਾ ਇਕੱਠ ਜਿਹੜਾ ਹੈ ਉਹ ਵੀ ਬਹੁਤ ਹੀ ਠਾਠਾ ਮਾਰ ਰਿਹਾ ਹੈ ਜਿਹਦੇ ਵਿੱਚ ਬੀਬੀਆਂ ਵੱਖ ਵੱਖ ਪਿੰਡਾਂ ਸ਼ਹਿਰਾਂ ਤੋਂ ਆ ਕੇ ਔਰ ਇਸ ਜੋੜ ਮੇਲੇ ਦੇ ਉੱਤੇ ਵੱਖ ਵੱਖ ਸੇਵਾਵਾਂ ਵੀ ਜਿਹੜੇ ਹੱਥ ਲਿਖਤ ਗ੍ਰੰਥਾਂ 'ਚ ਅਲੋਕ ਨੇ ਉਹਨਾਂ ਦਾਸੀਆਂ ਨੂੰ ਬਖਸ਼ੇ ਉਹ ਲੱਥੇ ਪੁਰਾਤਨ ਗ੍ਰੰਥਾਂ ਦੇ ਸਨਾਤਨ ਮਤ ਦੇ ਕਿ ਤਗੜੇ ਗ੍ਰੰਥ ਉਹਨਾਂ ਕੋਲ ਵੀ ਸ਼ਾਇਦ ਨਾ ਹੋਣ ਔਰ ਆਪਣੇ ਪੰਥ ਦੇ ਗ੍ਰੰਥ ਚੋਟੀ ਦੇ ਵਿਦਵਾਨ ਗੁਣੀ ਜਨ ਜਿਹਨਾਂ ਦੇ ਨਾਮ ਹੀ ਨਹੀਂ ਸੁਣੇ ਇੱਕ ਨਿੱਕਾ ਜਿਹਾ ਕਿਤਾਬਚਾ ਔਰ ਰਹਿ ਗਈ ਗੱਲ ਵੈਦ ਰਾਜ ਜੀ ਦੀ ਉਹ ਕਿੱਡੇ ਵੈਦ ਸਨ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਬੈਠੇ ਆ ਸ਼ੂਗਰ ਦੇ ਰੋਗ ਤੋਂ ਬਹੁਤ ਜ਼ਿਆਦਾ ਪੀੜਤ ਸਨ ਔਰ ਉਹਨਾਂ ਮਹਾਂਪੁਰਖਾਂ ਦੀ ਐਸੀ ਦਇਆ ਦ੍ਰਿਸ਼ਟੀ ਵਰਤੀ ਇਹਨਾਂ ਦੀ ਸ਼ੂਗਰ ਜੜ੍ਹਾਂ ਤੋਂ ਖਤਮ ਕਰ ਉਹ ਬਾਬਾ ਦਇਆ ਸਿੰਘ ਸਾਹਿਬ ਜੀ ਮੇਰਾ ਦਿਲ ਕਰਦਾ ਕਿ ਅੱਜ ਦੇ ਇਸ ਇਕੱਠ ਵਿੱਚ ਉਸ ਮਹਾਨ ਤੱਤ ਵਿੱਚ ਮਹਾਂਪੁਰਖ ਨੂੰ ਲੱਖਾਂ ਰੁਪਈਏ ਦੀ ਧਾਰ ਆ ਕਹਿੰਦੇ ਜੀ ਜਿਹੜੀ ਦਾਸ ਨੂੰ ਉਹਨਾਂ ਬਖਸ਼ਿਆ ਉਹਦਾ ਮੁੱਲ ਹੀ ਕੋਈ ਨਹੀਂ ਉਸ ਤੱਤ ਵਿੱਚ ਇਹ ਨਹੀਂ ਪਈ ਉਹਨਾਂ ਨੇ ਧਨ ਮਾਲ ਦੇ ਖਜ਼ਾਨੇ ਬਖਸ਼ੇ ਇਹ ਤੇ ਪੰਥ ਹਮੇਸ਼ਾ ਹੀ ਨਿਵਾਸਦਾ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਨੇ ਬਖਸ਼ਿਸ਼ਾਂ ਨੇ ਬਾਬਾ ਸ਼ਰਿੰਦਰ ਸਿੰਘ ਜੀ ਭੰਗੂ ਕਿ ਗੁਰੂ ਦੇ ਨਾਲ ਅੱਜ ਚੁਗਿਰਦੇ ਆਏ ਇੱਕੀ ਵੱਡੀਆਂ ਨਾਲ ਜੀ ਇਹ ਕਹਿ ਲਓ ਜੋ ਸਤਿਗੁਰੂ ਜੀ ਨੇ ਕਹਿਣਾ ਵੀ ਪੰਚੋਂ ਨੇ ਪਰਮੇਸ਼ਰ ਜਾਣ ਕਿ ਜਿਹਨੇ ਪੰਥ ਦਾ ਮਾਲਕ ਪੰਥ ਤੋਂ ਵੱਧ ਥੋੜੀ ਪੰਥ ਦੇ ਵਿੱਚ